ਅਸਲਾਮੁਅਲੈਕੁਮ ਦੋਸਤੋ, ਆਪਣਾ ਪਾਕਿਸਤਾਨ YouTube ਚੈਨਲ ਪਰ ਖੁਸ਼ ਆਮਦੀਦ ਜੀ। ਅੱਜ ਦੋਸਤਾਂ ਵਾਸਤੇ ਜੀ ਦੋ ਟਰੈਕਟਰ ਮੈਸੀ ਫਰਗੂਸਨ ਦੇ ਲੈ ਕੇ ਆਏ ਜੀ। ਇੱਕ ਹੈ ਜੀ ਮੈਸੀ ਫਰਗੂਸਨ ਦਾ 375 SG ਮਾਡਲ 2005 ਜੀ, ਤੇ ਇੱਕ ਹੈ ਮੈਸੀ ਫਰਗੂਸਨ ਦਾ 240 ਮਾਡਲ 1993। ਦੋਨੋਂ ਟਰੈਕਟਰ ਮੁਲਤਾਨ ਸਿਟੀ 'ਚ ਅਵੇਲੇਬਲ ਨੇ ਜੀ। ਤੇ ਜਿਹੜੇ ਦੋਸਤ ਨੇ ਫਾਰ ਸੇਲ ਵਾਸਤੇ ਦਸਤਿਆਬ ਨੇ, ਜਿਹੜੇ ਦੋਸਤ ਨੇ ਲੈਣੇ ਨੇ ਉਹ ਮਾਲਕ ਦਾ ਰਾਬਤਾ ਨੰਬਰ ਵੀਡੀਓ ਦੇ ਸਕਰੀਨ ਦੇ ਉੱਤੇ ਵੀ ਲਿਖਿਆ ਆ ਜਾਏਗਾ ਤੇ ਡਿਸਕ੍ਰਿਪਸ਼ਨ 'ਚ ਵੀ ਲਿਖਿਆ ਮਿਲ ਜਾਏਗਾ। ਮਾਲਕ ਨਾਲ ਰਾਬਤਾ ਕਰਕੇ ਇਸ ਦੋਨੋਂ ਟਰੈਕਟਰਾਂ ਦੀ ਡਿਟੇਲ ਵੀ ਲੈ ਸਕਦੇ ਹੋ ਤੇ ਪਰਚੇਜ਼ ਕਰ ਸਕਦੇ ਹੋ। ਤੇ ਜਿਤਨੀ ਡਿਟੇਲ ਇਹਦੀ ਮੇਰੇ ਕੋਲ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਤੇ ਵੀਡੀਓ ਵੇਖਣ ਤੋਂ ਪਹਿਲੇ ਦੋਸਤਾਂ ਨੂੰ ਗੁਜ਼ਾਰਿਸ਼ ਹੈ ਜੀ, ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਸਭ ਤੋਂ ਪਹਿਲੇ ਜੀ ਜਿਹੜਾ ਮੈਸੀ ਫਰਗੂਸਨ ਦਾ 240 ਮਾਡਲ 1993 ਟੋਟਲ ਜੈਨੂਇਨ ਦੀ ਆਵਾਜ਼ ਹੈ ਜੀ। ਉਤੋਂ ਥੱਲੋਂ 12-13 ਆਨੇ ਟਰੈਕਟਰ ਹੈ ਜੀ। ਰੰਗ ਵਾਈਜ਼ ਤਕਰੀਬਨ 10 ਕਾਨੇ ਹੈ ਜੀ। ਜੈਨੂਇਨ ਟਰੈਕਟਰ ਆ, ਔਕਸ਼ੋਕ ਟਰੈਕਟਰ ਨੂੰ ਲੱਗੀ ਆ। ਲਿੰਕਾਂ ਸ਼ਿੰਕਾਂ ਸਾਫ ਆ ਟਰੈਕਟਰ ਦੀਆਂ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਰਿਮਾਂ ਦੀ ਕੰਡੀਸ਼ਨ ਵੇਖ ਸਕਦੇ ਹੋ ਜੀ। ਟਾਇਰਾਂ ਦੀ ਕੰਡੀਸ਼ਨ ਜਿਹੜੀ ਆ ਉਹ ਤਕਰੀਬਨ 10 ਤੋਂ 12 ਆਨੇ ਤੁਸੀਂ ਕਹਿ ਸਕਦੇ ਹੋ ਜੀ। ਤੇ ਜਿਹੜੀ ਇਸ ਟਰੈਕਟਰ ਦੀ ਡਿਮਾਂਡ ਮਾਲਕ ਮੁਨਾਸਬ ਕਰ ਰਿਹਾ ਜੀ, ਉਹ ਤੁਹਾਨੂੰ ਦੱਸ ਦਿੰਦਾ ਜੀ। 3,70,000 ਕਰ ਰਿਹਾ ਜੀ। ਮੌਕੇ ਤੇ ਕਮੀ ਪੇਸ਼ੀ ਹੋ ਜਾਏਗੀ। ਮਾਡਲ 1993 ਹੈ ਜੀ। ਮੁਲਤਾਨ ਸਿਟੀ 'ਚ ਅਵੇਲੇਬਲ ਆ। ਮਾਲਕ ਦਾ ਰਾਬਤਾ ਨੰਬਰ ਵੀਡੀਓ ਦੀ ਸਕਰੀਨ ਤੇ ਸ਼ੋ ਹੋ ਰਿਹਾ ਜੀ, ਉਹ ਤੁਸੀਂ ਵੇਖ ਸਕਦੇ ਹੋ। ਤੇ ਇਹ 375 S ਹੈ ਜੀ। ਟੋਟਲ ਜੈਨੂਇਨ ਆ। ਉਤੋਂ ਥੱਲੋਂ 13 ਨੇ ਟਰੈਕਟਰ ਆ। 2005 ਮਾਡਲ ਟਰੈਕਟਰ ਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਸੋਹਣਾ ਸੁਥਰਾ ਤੇ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਬਾਕੀ ਤੁਸੀਂ ਚੇਸੀ ਚੈੱਕ ਕਰ ਲਓ ਜੀ, ਬੋਡੀ ਚੈੱਕ ਕਰ ਲਓ। ਪੂਰਾ 13 ਨੇ, ਇੰਜਨ ਵਿੱਚ ਵੀ 13 ਨੇ, ਮਾਲਕ ਦਾ ਕਹਿਣਾ ਅੱਗੂ ਪਿੱਛੋਂ ਸਾਰਾ 13 ਨੇ ਟਰੈਕਟਰ ਆ। ਪਾਵਰ ਸਟੀਅਰਿੰਗ ਲੱਗਾ ਹੋਇਆ ਇਹਨੂੰ ਜੀ। 375 S ਜੀ। ਇਹ ਬੋਡੀ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਜਿਹੜੀ ਹੈ ਜੀ, ਉਹ ਟਾਇਰ ਇਹਦੇ ਤਕਰੀਬਨ 10 ਆਨੇ ਟਾਇਰ ਆ ਇਹਦੇ ਟਰੈਕਟਰ ਦੇ। ਤੇ ਦੋਨੋਂ ਟਰੈਕਟਰ ਹੀ ਮੁਲਤਾਨ ਸਿਟੀ 'ਚ ਅਵੇਲੇਬਲ ਨੇ ਜੀ। ਉੱਥੇ ਹੀ ਤੁਹਾਨੂੰ ਵੇਖਣਾ ਪੈਣਾ ਜੀ। ਬਾਕੀ 75 ਜਿਹੜਾ S ਹੈ ਜੀ, ਬਹੁਤ ਸੋਹਣਾ ਟਰੈਕਟਰ ਆ, ਸਾਫ ਸੁਥਰਾ ਪਰਕਨ ਇੰਜਨ ਵਾਲਾ ਟਰੈਕਟਰ ਆ ਜੀ। ਇਹ ਤੁਸੀਂ ਵੇਖ ਸਕਦੇ ਹੋ ਜੀ। ਬਾਕੀ ਦੋਸਤਾਂ ਨੇ ਆਪਣੀ ਵੇਖ ਤੱਕ ਕੇ ਆਪਣੀ ਸਮਝ ਨਾਲ ਲੈਣਾ। ਦੋਨੋਂ ਟਰੈਕਟਰ ਮੁਲਤਾਨ ਸਿਟੀ 'ਚ ਇੱਕੋ ਮਾਲਕ ਕੋਲ ਖੜੇ ਆ ਜੀ। ਤੇ ਇਹਦਾ ਇਸ ਟਰੈਕਟਰ ਦੇ ਵੀ ਮਾਲਕ ਦਾ ਰਾਬਤਾ ਨੰਬਰ ਅੱਗੇ ਮਿਲ ਜਾਏਗਾ। ਦੋਨੋਂ ਟਰੈਕਟਰਾਂ ਦਾ ਮਾਲਕ ਦਾ ਰਾਬਤਾ ਨੰਬਰ ਇੱਕ ਹੀ ਹੈ ਜੀ। ਤੇ ਮੈਂ ਦੋਨਾਂ ਦਾ ਲਿਖ ਦਿੱਤਾ। ਇਹਦੀ ਮੈਂ ਤੁਹਾਨੂੰ ਡਿਮਾਂਡ ਵੀ ਦੱਸ ਦਿੰਦਾ ਜੀ। ਤੇ ਬਾਕੀ ਤਸਵੀਰਾਂ 'ਚ ਤੁਸੀਂ ਟਰੈਕਟਰ ਨੂੰ ਸਾਰਾ ਤਸਵੀਰਾਂ ਨਾਲ ਵਿਜ਼ਿਟ ਕਰ ਲਓ। ਅਗਰ ਕਿਸੇ ਦੋਸਤ ਨੂੰ ਸਮਝ ਆਵੇ ਤੇ ਆਪਣੀ ਵੇਖ ਤੱਕ ਕੇ ਤੇ ਸਮਝ ਨਾਲ ਟਰੈਕਟਰ ਖਰੀਦ ਲਵੇ। ਮਾਲਕ ਕੋਲੋਂ ਇਹਦੀ ਮਜ਼ੀਦ ਡਿਟੇਲ ਵੀ ਲੈ ਲਵੇ ਜੀ। ਤੇ ਇਹ ਤੁਸੀਂ ਲਿੰਕਾਂ ਸ਼ਿੰਕਾਂ ਵੇਖ ਸਕਦੇ ਹੋ, ਸਾਫ ਸੁਥਰਾ। ਬੈਕ ਸਾਈਡ ਤੇ ਇਹਦੇ ਕੋਈ ਨਹੀਂ ਜੇ ਹੁੱਕ ਕੋਈ ਨਹੀਂ ਲੱਗੀ ਹੋਈ। ਟਾਇਰਾਂ ਦੀ ਕੰਡੀਸ਼ਨ ਵੀ 10 ਕਾਨੇ ਹੈ ਜੀ ਇਸ ਟਰੈਕਟਰ ਦੀ। ਤੇ ਬਾਕੀ ਜਿਹੜਾ ਇਸ ਟਰੈਕਟਰ ਦੀ ਮਾਲਕ ਡਿਮਾਂਡ 8 ਲੱਖ ਕਰ ਰਿਹਾ। ਮੌਕੇ ਤੇ ਕਮੀ ਪੇਸ਼ੀ ਹੋ ਸਕਦੀ ਆ। ਤੇ ਮਾਲਕ ਦਾ ਰਾਬਤਾ ਨੰਬਰ ਵੀਡੀਓ ਸਕਰੀਨ ਤੇ ਸ਼ੋ ਹੋ ਰਿਹਾ ਜੀ। ਇਹ ਤੁਸੀਂ ਵੇਖ ਸਕਦੇ ਹੋ ਜੀ। 8 ਲੱਖ ਰੁਪਏ ਮਾਲਕ ਡਿਮਾਂਡ ਕਰ ਰਿਹਾ। ਮੌਕੇ ਤੇ ਕਮੀ ਪੇਸ਼ੀ ਹੋ ਜਾਏਗੀ ਜੀ। ਅਗਲੀ ਵੀਡੀਓ ਤੱਕ ਇਜਾਜ਼ਤ ਦੇ ਦਿਓ ਜੀ। ਅੱਲਾ ਹਾਫਿਜ਼।